ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨੀਕੀ ਕੀਰੀ ਮੈਂ ਕਲ ਰਾਖੈ, ਭਾਸਮ ਕਰਾ ਲਸਕਰ ਕੋਟ ਲਾਖੈ। ਜਿਸ ਕਾ ਸਾਸ ਨ ਕਾੜਤ ਆਪ, ਤਾਕੋ ਰਾਖਤ ਦੇ ਕਰ ਹਾਥ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਬਰੀਕ ਤੋਂ ਬਰੀਕ ਕੀੜੀ ਜਿਹੜੀ ਹੈ ਉਹਦੇ ਵਿੱਚ ਵੀ ਆਪਣੀ ਕਲਾ, ਆਪਣੀ ਸ਼ਕਤੀ ਪਾ ਕੇ ਉਹਨੂੰ ਰੱਖਿਆ ਹੋਇਆ ਹੈ, ਉਹਦਾ ਪਾਲਣ ਪੋਸ਼ਣ ਕਰ ਰਿਹਾ ਹੈ। ਅਤੇ ਕਰੋੜਾਂ ਹੀ ਜੇ ਲੱਖਾਂ ਹੀ ਕਿਸੇ ਵੀ ਕੋਲ ਲਸ਼ਕਰ ਹੋਣ, ਸੈਨਾ ਹੋਵੇ ਤਾਂ ਉਹਨੂੰ ਵੀ ਤੂੰ ਭਸਮ ਕਰ ਦਿੰਦਾ ਹੈ। ਹੁਣ ਇੱਥੇ ਜਿਹੜਾ ਨੀਕੀ ਕੀਰੀ ਹੈਗਾ, ਨੀਕੀ ਕੀਰੀ ਜਿਹੜਾ ਸ਼ਬਦ ਹੈਗਾ ਇਹਦਾ ਦੂਸਰਾ ਅਰਥ ਵੀ ਆਉਂਦਾ ਹੈ, ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਮ। ਹੁਣ ਨੀਕੀ ਕੀੜੀ ਹੈ, ਨੀਕੀ ਦਾ ਮਤਲਬ ਚੰਗਾ ਵੀ ਹੁੰਦਾ। ਜਰਾ ਜੀਵਨ ਜੋਬਨ ਗਿਆ, ਕਿਸ ਕੀਆ ਨਾ ਨੀਕਾ। ਜਰਾ ਮਾਇਆ ਦੇ ਕਾਰਨ ਜਿਹੜਾ ਜੀਵਨ ਹੈਗਾ ਉਹ ਚਲਾ ਗਿਆ ਅਤੇ ਕੋਈ ਚੰਗਾ ਕੰਮ ਨਹੀਂ ਕੀਤਾ, ਕਿਉਂਕਿ ਜਰ ਆਈ ਜੋਬਨ ਹਾਰਿਆ। ਕਿਉਂਕਿ ਜਿਹੜਾ ਸਰੀਰ ਹੈ ਇਹਨਾਂ ਨੂੰ ਜਰ ਰੋਗ ਹੈਗਾ, ਅਤੇ ਇਸ ਕਰਕੇ ਸਰੀਰ ਇਹ ਪਹਿਲਾਂ ਵੱਧਦਾ ਫਿਰ ਘਟਣ ਲੱਗ ਜਾਂਦਾ ਹੈ, ਇਸ ਕਰਕੇ ਇਹਨੂੰ ਜਰਾ ਰੋਗ ਹੈਗਾ। ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਮ। ਹੁਣ ਤੇਰੀ ਜਿਹੜੀ ਵਡਿਆਈ ਕਰਨੀ ਹੈ ਬਹੁਤ ਚੰਗੀ ਹੈ, ਕਿਉਂਕਿ ਤੇਰਾ ਨਾਂ ਜਿਹੜਾ ਸਭ ਤੋਂ ਉੱਚਾ ਹੈ, ਕਿ ਸਭ ਤੋਂ ਸ੍ਰੇਸ਼ਟ ਕੰਮ ਹੈਗਾ। ਹੁਣ ਇਸੇ ਤਰ੍ਹਾਂ ਇੱਥੇ ਇਸ ਦਾ ਅਰਥ ਇਹ ਵੀ ਬਣਦਾ ਹੈ, ਜਿਹੜਾ ਭਗਤ ਹੈ ਉਸਨੂੰ ਬਖਸ਼ੇ ਸਿਫਤਲਾ। ਜਿਹਨੂੰ ਤੂੰ ਸਿਫਤਲਾ ਬਖਸ਼ ਦਿੰਦਾ ਹੈ, ਉਹਦੇ 'ਤੇ ਆਪਣਾ ਹੱਥ ਰੱਖ ਦਿੰਦਾ, ਉਹਨੂੰ ਆਪਣੀ ਸ਼ਕਤੀ ਦੇ ਦਿੰਦਾ ਹੈ, ਉਹ ਫਿਰ ਜਿਹੜਾ ਧਰਮ ਦੇ ਵਿੱਚ ਭਰਮ ਫੈਲਿਆ ਹੋਇਆ ਹੈ, ਭਰਮ ਦੇ ਵੱਡੇ ਵੱਡੇ ਬੋਰਡ ਲੋਕਾਂ ਨੇ ਲਾਏ ਹੋਏ ਆ, ਲਸ਼ਕਰ ਲਾਏ ਹੁੰਦੇ ਆ ਕਰੋੜਾਂ ਲੱਖਾਂ, ਜਿਵੇਂ ਹੁਣ ਵੀ ਚੱਲ ਰਿਹਾ ਹੈ, ਅਤੇ ਉਹਨਾਂ ਨੂੰ ਤੂੰ ਭਸਮ ਕਰਾ ਦਿੰਦਾ ਹੈਗਾ ਆਪਣੇ ਹੁਕਮ ਦੁਆਰਾ। ਉਹਨਾਂ ਦੀਆਂ ਕਮੀਆਂ ਦੱਸ ਕੇ ਉਹਨਾਂ ਨੂੰ ਭਸਮ ਕਰਾ ਦਿੰਦਾ ਹੈਗਾ। ਤਾਂ ਇਹ ਵੀ ਇਸ ਦਾ ਅਰਥ ਬਣ ਸਕਦਾ ਹੈ। ਅਤੇ ਜਾਂ ਦੂਸਰਾ ਜਿਹੜਾ ਹੈਗਾ ਕਿ ਜਿਵੇਂ ਛੋਟੀ ਕੀੜੀ ਹੈਗੀ ਆ, ਉਹਦੇ ਵਿੱਚ ਵੀ ਆਪਣੀ ਸ਼ਕਤੀ ਪਾਈ ਹੋਈ ਹੈ, ਅਤੇ ਆਪਣੇ ਹੁਕਮ ਦੇ ਨਾਲ ਤੂੰ ਕਰੋੜਾਂ ਅਤੇ ਲੱਖਾਂ ਜਿਹੜੇ ਉਹ ਲਸ਼ਕਰ ਹੋਣ ਕਿਸੇ ਦੇ, ਉਹਨਾਂ ਨੂੰ ਭਸਮ ਕਰ ਸਕਦਾ ਹੈ। ਹੁਣ ਇੱਥੇ ਇਹ ਨਹੀਂ ਹੈਗਾ ਕਿ ਕੀੜੀ ਜਿਹੜੀ ਹੈਗੀ ਆ ਉਹ ਕਰੋੜਾਂ ਹੀ ਜਿਹੜੇ ਲਸ਼ਕਰ ਆ ਜਾਂ ਲੱਖਾਂ ਹੀ ਜਿਹੜੇ ਲਸ਼ਕਰ ਹੈਗੇ ਆ ਉਹਨਾਂ ਨੂੰ ਭਸਮ ਕਰ ਸਕਦੀ ਹੈ। ਇਹੋ ਜਿਹੀ ਇੱਥੇ ਗੱਲ ਕੋਈ ਨਹੀਂ ਹੈਗੀ ਹੈ। ਜਿਸ ਕਾ ਸਾਸ ਨਾ ਕਾੜਤ ਆਪ, ਤਾਕੋ ਰਾਖਤ ਦੇ ਕਰ ਹਾਥ। ਹੁਣ ਜਿਹਦਾ ਜਿਹੜਾ ਸਾਸ ਹੈਗਾ, ਜਿਹਨੂੰ ਤੂੰ ਜੀਵਨ ਦਿੱਤਾ ਹੋਇਆ ਹੈ, ਅਤੇ ਉਹਦਾ ਸਾਸ ਜਿਹੜਾ ਹੈਗਾ ਹੋਰ ਕੋਈ ਨਹੀਂ ਕੱਢ ਸਕਦਾ, ਜਿਹਨੂੰ ਤੂੰ ਆਪਣਾ ਹੱਥ ਦੇ ਕੇ ਰੱਖਿਆ ਹੋਇਆ ਹੈ। ਕਿਸੇ ਹੋਰ ਦੇ ਹੱਥ ਵਿੱਚ ਨਹੀਂ ਹੈ ਕਿ ਉਹਨੂੰ ਕੋਈ ਕਸ਼ਟ ਪਹੁੰਚਾ ਸਕੇ ਜਾਂ ਉਸਦਾ ਕੋਈ ਨੁਕਸਾਨ ਕਰ ਸਕੇ। ਮਾਨਸ ਯਤਨ ਕਰਤ ਬਹੁ ਭਾਤ, ਤਿਸਕੇ ਕਰਤ ਬਿਰਥੇ ਜਾਤ। ਮਨੁੱਖ ਤਾਂ ਬਹੁਤ ਯਤਨ ਕਰਦਾ ਹੈ ਬਹੁਤ ਤਰੀਕਿਆਂ ਨਾਲ, ਪਰ ਉਹ ਜੋ ਵੀ ਕਰ ਰਿਹਾ ਹੈ, ਜਿਹੜਾ ਤਾਂ ਹੁਕਮ ਵਿੱਚ ਹੋਣਾ ਹੁੰਦਾ ਹੈ ਉਹ ਹੋ ਜਾਂਦਾ ਹੈ, ਪਰ ਜਿਹੜਾ ਨਹੀਂ ਹੋਣਾ ਹੁੰਦਾ ਉਹ ਨਹੀਂ ਹੁੰਦਾ, ਭਾਵੇਂ ਉਹ ਜਿੰਨੇ ਮਰਜ਼ੀ ਯਤਨ ਕਰ ਲਵੇ। ਕਿਉਂਕਿ ਮਾਨੁਖ ਕੀ ਕਿਛ ਨਾਹੀ ਹਾਥ, ਕਿਉਂਕਿ ਮਨੁੱਖ ਦੇ ਹੱਥ ਵਿੱਚ ਕੁਛ ਵੀ ਨਹੀਂ ਹੈ। ਹਰ ਜੀਉ ਭਾਵੈ ਸੋਈ ਜੀਉ ਕਰਨ। ਕਿਉਂਕਿ ਜਿਹੜਾ ਹੁਕਮ ਨੂੰ ਨਿਭਾਉਂਦਾ ਹੈ ਉਹ ਇਹ ਜੀਵ ਕਰ ਸਕਦੇ ਹਨ। ਤਾਂ ਕਿਸੇ ਦਾ ਕੁਛ ਵੀ ਨੁਕਸਾਨ ਨਹੀਂ ਕਰ ਸਕਦਾ, ਪਰ ਉਸਦੇ ਜਿਹੜੇ ਤਰੀਕੇ ਜਾਂ ਕਰਤੱਵ ਹੈਗੇ, ਕੰਮ ਹੈਗੇ, ਉਹ ਵੀ ਚਲੇ ਜਾਂਦੇ ਹਨ। ਕਹਿ ਲਓ ਕਿ ਉਹਦਾ ਜਿਹੜਾ ਵਾਰ ਵਿਰਥਾ ਚਲੇ ਜਾਂਦਾ, ਉਹ ਐਵੇਂ ਸੋਚ ਕੇ ਲਿਖਾ ਲੈਂਦਾ ਕਿ ਮੈਂ ਉਹਦਾ ਇੱਦਾਂ ਕਰ ਦਿੱਤਾ, ਮੈਂ ਉਸਦਾ ਨੁਕਸਾਨ ਕਰ ਦਿੱਤਾ। ਮਾਰੇ ਨਾ ਰਾਖੈ ਅਵਰ ਨਾ ਕੋਇ, ਸਰਬ ਜੀਆਂ ਕਾ ਰਾਖਾ ਸੋਇ। ਹੁਣ ਮਾਰਨ ਵਾਲਾ ਅਤੇ ਰੱਖਣ ਵਾਲਾ ਸਾਰਿਆਂ ਨੂੰ ਹੁਕਮ ਹੈ, ਉਸ ਤੋਂ ਇਲਾਵਾ ਹੋਰ ਕੋਈ ਦੇਵੀ ਦੇਵਤਾ ਨਹੀਂ ਹੈ। ਇਸ ਕਰਕੇ ਸਾਰਿਆਂ ਜੀਵਾਂ ਦਾ ਜਿਹੜਾ ਰਾਖਾ ਵੀ ਹੈ ਪਰਮੇਸ਼ਰ ਹੀ ਹੈ, ਹੁਕਮ ਹੀ ਹੈ। ਕਾਹੇ ਸੋਚ ਘਰੇ ਦੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਡਾਣੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਇਹ ਪ੍ਰਾਣੀ ਤੂੰ ਕਾਹਤੇ ਸੋਚੀ ਜਾਂਦਾ ਹੈਗਾ, ਭਾਵ ਤੇਰੇ ਕੀਤਿਆਂ ਕੁਛ ਨਹੀਂ ਹੋ ਸਕਦਾ। ਇਸ ਕਰਕੇ ਨਾਨਕ ਜੀ ਕਹਿੰਦੇ ਹਨ ਕਿ ਤੂੰ ਜੇ ਸਮਝਣਾ ਹੈ ਤਾਂ ਆਪਣਾ ਮੂਲ ਜਿਹੜਾ ਪ੍ਰਭ ਹੈਗਾ, ਜਿਹੜਾ ਅਲੱਖ ਹੈ, ਉਹਨੂੰ ਦੇਖਿਆ ਨਹੀਂ ਜਾ ਸਕਦਾ ਇਹਨਾਂ ਸੰਸਾਰੀ ਅੱਖਾਂ ਨਾਲ, ਅਤੇ ਉਹਨੂੰ ਸਮਝ। ਜੇ ਉਹਨੂੰ ਸਮਝੇਗਾ ਤਾਂ ਤੈਨੂੰ ਆਪਣੇ ਆਪੇ ਦਾ ਗਿਆਨ ਹੋਊਗਾ, ਅਤੇ ਆਪਣੇ ਆਪੇ ਦਾ ਪਤਾ ਲੱਗੇਗਾ ਕਿ ਸਾਰੀਆਂ ਜਿਹੜੀਆਂ ਪ੍ਰੋਬਲਮ ਹੈਗੀਆਂ, ਜਿਹੜੇ ਸਾਰੇ ਦੁੱਖ ਤਕਲੀਫ ਆ, ਉਹਨਾਂ ਦਾ ਕਾਰਨ ਮੈਂ ਖੁਦ ਹੀ ਹਾਂ। ਮੇਰੀ ਅਗਿਆਨਤਾ ਹੈ, ਮੇਰਾ ਭਰਮ ਹੈ। ਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਏ।
ਭਾਵ ਆਪਣੇ ਆਪ ਨੂੰ ਹੀ ਸਮਝਣਾ ਹੈਗਾ ਕਿ ਮੇਰੇ ਵਿੱਚ ਕਿਹੜੀ ਕਮੀ ਹੈਗੀ ਆ। ਖੁਦ ਰੋਟੀ ਖਾਂਦੇ ਹਾਂ ਤਾਂ ਉਹਦਾ ਆਪਾਂ ਨੂੰ ਫਾਇਦਾ ਹੁੰਦਾ ਹੈ, ਅਤੇ ਜੇ ਦੂਸਰਾ ਤੁਹਾਡੇ ਲਈ ਰੋਟੀ ਖਾਵੇ ਤਾਂ ਉਹਦਾ ਤੁਹਾਨੂੰ ਫਾਇਦਾ ਨਹੀਂ ਹੁੰਦਾ। ਇਸੇ ਤਰ੍ਹਾਂ ਜੇ ਆਪਾਂ ਕੋਈ ਵੀ ਕਰਮ ਕਾਂਡ ਕਰਾਉਂਦੇ ਹਾਂ, ਅਖੰਡ ਪਾਠ ਕਰਾਉਂਦੇ ਹਾਂ ਜਾਂ ਹੋਰ ਜੋ ਵੀ ਯਤਨ ਕਰਦੇ ਹਾਂ, ਪੁੰਨ ਦਾਨ ਕਰਦੇ ਹਾਂ, ਫਾਇਦਾ ਤੁਹਾਨੂੰ ਨਹੀਂ ਹੋਵੇਗਾ, ਉਹ ਦੂਸਰਾ ਜਿਹਨੂੰ ਜ਼ਰੂਰ ਨੂੰ ਹੋ ਜਾਏਗਾ, ਜਿਹਨੂੰ ਤੁਸੀਂ ਕੁਛ ਦਿੱਤਾ ਹੈਗਾ। ਇਸ ਕਰਕੇ ਬਾਰ ਬਾਰ ਇਹ ਸਮਝਣਾ ਹੈਗਾ, ਆਪਣੇ ਪ੍ਰਭ ਜਪੀਏ ਦਾ ਮਤਲਬ ਪ੍ਰਭ ਨੂੰ ਸਮਝਣਾ, ਆਪਣੇ ਮੂਲ ਨੂੰ ਸਮਝਣਾ ਹੈਗਾ। ਅਤੇ ਮੂਲ ਨੂੰ ਜਿਹੜਾ ਸਮਝਣਾ ਹੈਗਾ, ਜਿਹੜਾ ਆਪਣੇ ਆਪ ਨੂੰ ਸਮਝਣਾ ਹੈਗਾ, ਇਹੋ ਹੀ ਆਤਮ ਗਿਆਨ ਹੈਗਾ, ਇਹੀ ਆਤਮ ਧਿਆਨ ਹੈਗਾ, ਇਹੋ ਹੀ ਬ੍ਰਹਮ ਗਿਆਨ ਹੈਗਾ। ਅਤੇ ਪੀ ਅੰਮ੍ਰਿਤ, ਇਹੋ ਹੀ ਅੰਮ੍ਰਿਤ ਪੀਣਾ ਹੈਗਾ। ਅਤੇ ਇਹਦੇ ਨਾਲ ਹੀ ਜਿਹੜਾ ਆਪਣਾ ਮਨ ਅਤੇ ਜਿਹੜਾ ਚਿੱਤ ਹੈਗਾ ਉਹਨੂੰ ਧਰਾਸ ਮਿਲ ਸਕਦੀ ਹੈ, ਕਿਉਂਕਿ ਉਹਦਾ ਭੋਜਨ ਗਿਆਨ ਹੈਗਾ। ਅਤੇ ਗਿਆਨ ਤਾਂ ਆਪਾਂ ਤੇ ਉਹਨੂੰ ਦਿੰਦੇ ਨਹੀਂ ਹੈਗੇ। ਆਪਾਂ ਨੂੰ ਲੱਗਦਾ ਹੈ ਕਿ ਬਾਹਰ ਮੁਖੀ ਜਿੰਨਾ ਵੀ ਆਪਣਾ ਧਿਆਨ ਹੈ, ਜਿੰਨੇ ਵੀ ਆਪਾਂ ਕਰਮ ਕਾਂਡ ਕਰ ਰਹੇ ਹਾਂ, ਉਹਨਾਂ ਨਾਲ ਫਾਇਦਾ ਨਹੀਂ ਹੋ ਰਿਹਾ। ਉਹਨਾਂ ਨਾਲ ਸਮਝ ਕੇ ਜਿਹੜੇ ਜਿਨ੍ਹਾਂ ਨੇ ਦੁਕਾਨਾਂ ਖੋਲ੍ਹੀਆਂ ਹੈਗੀਆਂ ਉਹਨਾਂ ਦੀਆਂ ਜੇਬਾਂ ਭਰ ਰਹੇ ਹੈਗੇ ਆ। ਗੁਰਬਾਣੀ ਜੋ ਕਹਿ ਰਹੀ ਹੈ ਉਹਦੇ ਅਨੁਸਾਰ ਕਰਨ ਦੀ ਲੋੜ ਹੈ। ਮਨ ਅਤੇ ਚਿੱਤ ਹੈਗਾ, ਉਹਦੇ ਵਿੱਚ ਗਿਆਨ ਹੋਊਗਾ, ਗਿਆਨ ਦੇ ਨਾਲ ਹੀ ਉਹਨੂੰ ਫਾਇਦਾ ਹੋਣ ਵਾਲਾ, ਕਿਉਂਕਿ ਬ੍ਰਹਮ ਗਿਆਨੀ ਦਾ ਭੋਜਨ ਗਿਆਨ ਹੈਗਾ। ਨਾਮ ਰਤਨ ਜਿਨੀ ਗੁਰਮੁਖ ਪਾਇਆ, ਤਿਸ ਕਛ ਅਵਰ ਨਾਹੀਂ ਦ੍ਰਿਸ਼ਟਾਇਆ। ਹੁਣ ਨਾਮ ਨੂੰ ਰਤਨ ਵੀ ਕਿਹਾ ਹੈਗਾ। ਰਤਨ ਦਾ ਮਤਲਬ ਹੈ ਕਿ ਬਹੁਤ ਕੀਮਤੀ ਹੈ, ਜਿਹਦੀ ਕੀਮਤ ਨਾ ਹੋਵੇ ਉਹਨੂੰ ਰਤਨ ਕਹਿੰਦੇ ਹੈਗੇ। ਅਤੇ ਜਿਹੜੇ ਗੁਰਮੁਖ, ਜਿਹੜਾ ਵੀ ਜਗਿਆਸੂ ਇਸ ਨਾਮ ਰਤਨ ਨੂੰ ਪਾ ਲੈਂਦਾ ਹੈ, ਸਮਝ ਲੈਂਦਾ ਹੈ। ਅੱਠ ਦਰਸ਼ਨ ਦਾ ਵੀ ਮਤਲਬ ਹੈ 6 ਸ਼ਾਸਤਰਾਂ ਦੇ ਦਰਸ਼ਨ, 6 ਸ਼ਾਸਤਰਾਂ ਦਾ ਗਿਆਨ। ਇਸੇ ਤਰ੍ਹਾਂ ਜਿਹੜਾ ਦਰਸ਼ਨ ਆ, ਦਰਸ਼ਨ ਸ਼ਬਦ ਦਾ ਮਤਲਬ ਹੁੰਦਾ ਸਮਝਣਾ। ਇਸ ਤਰ੍ਹਾਂ ਨਾਮ ਰਤਨ, ਜਿਹੜਾ ਨਾਮ ਦਾ ਗਿਆਨ ਹੈਗਾ, ਨਾਮ ਦੀ ਜਿਹੜੀ ਸੋਝੀ ਹੈਗੀ ਹੈ, ਜਿਹੜੇ ਗੁਰਮੁਖਾਂ ਨੂੰ ਹੋ ਜਾਂਦੀ ਹੈ ਜਾਂ ਜਿਹੜੇ ਗੁਰਮੁਖਾਂ ਨੂੰ ਸਮਝ ਆ ਜਾਂਦੀ ਹੈਗੀ ਆ, ਤਿਸ ਕਛ ਅਵਰ ਨਾਹੀਂ ਦ੍ਰਿਸ਼ਟਾਇਆ। ਫਿਰ ਉਹਨੂੰ ਪਰਮੇਸ਼ਰ ਤੋਂ, ਹੁਕਮ ਤੋਂ ਇਲਾਵਾ ਹੋਰ ਕੋਈ ਨਜ਼ਰ ਨਹੀਂ ਆਉਂਦਾ। ਉਹਨੂੰ ਫਿਰ ਇਹ ਨਜ਼ਰ ਆਉਂਦਾ ਕਿ ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਸ਼ਕਤੀ ਜਿਹੜੀ ਹੈਗੀ ਆ, ਉਹਦੇ ਨਾਲ ਹੀ ਸਾਰੇ ਚੱਲ ਰਹੇ ਹਨ। ਇਸ ਕਰਕੇ ਇਹਨਾਂ ਜਨਤਾ ਕੇ ਕਿਛ ਨਾਹੀਂ ਹੈ, ਤੇਰਾ ਜਨਤਾ ਦੇ ਹੱਥ ਵਿੱਚ ਕੁਛ ਨਹੀਂ ਹੈ। ਜਿਵੇਂ ਹੁਕਮ ਕਿਸੇ ਨੂੰ ਚਲਾਉਂਦਾ, ਕਹਿੰਦੇ ਕਾਠ ਕੀ ਪੁਤਰੀ ਕਾ ਕਰੇ ਬਪਰੀ, ਖਿਲਾਵ ਨਹਾਰੋ ਜਾਣੈ, ਕਿ ਇਹ ਤਾਂ ਪੁਤਲੀ ਹੈਗੀ ਆ, ਜਿਵੇਂ ਇਹਨੂੰ ਖਿਲਾਉਣ ਵਾਲਾ ਹੁਕਮ ਇਹਨੂੰ ਖਿਲਾ ਰਿਹਾ, ਇਹ ਖੇਡ ਰਹੀ ਹੈਗੀ ਆ। ਨਾਮ ਧਨ ਨਾਮੋ ਰੂਪ ਰੰਗ, ਨਾਮੋ ਸੁਖ ਹਰ ਨਾਮ ਕਾ ਸੰਗ। ਹੁਣ ਜਿਹੜੇ ਹੁਕਮ ਵਿੱਚ ਚੱਲਦੇ ਆ ਉਹਨਾਂ ਦੀ ਅਵਸਥਾ ਕੀ ਹੁੰਦੀ ਹੈ? ਉਹਨਾਂ ਕੋਲ ਨਾਮ ਧਨ ਹੁੰਦਾ ਹੈ, ਸੱਚ ਦਾ ਗਿਆਨ ਹੁੰਦਾ ਹੈ, ਆਪਣੇ ਆਪੇ ਦਾ ਗਿਆਨ ਹੁੰਦਾ, ਆਤਮ ਗਿਆਨ ਹੁੰਦਾ ਹੈ। ਅਤੇ ਉਹਨਾਂ ਦੇ ਜਿਹੜਾ ਗਿਆਨ ਦਾ ਰੰਗ ਵੀ ਜਿਹੜਾ ਹੁੰਦਾ ਹੈਗਾ, ਰੂਪ ਰੰਗ ਜਿਹੜਾ ਹੁੰਦਾ, ਉਹ ਵੀ ਸੱਚ ਹੀ ਹੁੰਦਾ ਹੈ। ਸੱਚ ਬੀਜੈ ਸੱਚ ਉਗਵੈ, ਦਰਗਹਿ ਪਾਈਐ ਥਾਉ, ਵੇਦ ਵਪਾਰੀ ਗਿਆਨ ਰਾਸ, ਕਰਮੀ ਪੱਲੇ ਹੋਏ, ਨਾਨਕ ਰਾਸੀ ਬਾਹਰਾ, ਲੱਦ ਨਾ ਚੱਲਿਆ ਕੋਏ। ਹੁਣ ਇਸ ਪੰਕਤੀ ਵਿੱਚ ਵੀ ਇਹੀ ਕਿਹਾ ਗਿਆ ਕਿ ਜਿਹੜੇ ਗੁਰਮੁਖ ਹੁੰਦੇ ਹਨ ਉਹ ਸੱਚ ਬੀਜਦੇ ਹਨ ਅਤੇ ਸੱਚ ਹੀ ਅੰਦਰੋਂ ਉੱਗਦਾ ਹੈ, ਅਤੇ ਉਹਨਾਂ ਨੂੰ ਨਿਜ ਘਰ ਵਿੱਚ ਸਥਾਨ ਮਿਲ ਜਾਂਦਾ ਹੈ, ਨਿਜ ਘਰ ਵਾਸਾ ਹੋ ਜਾਂਦਾ ਹੈ। ਵੇਦ ਵਪਾਰੀ ਗਿਆਨ ਰਾਸ, ਹੁਣ ਜਿਹੜੇ ਇਹੋ ਜਿਹੇ ਗਿਆਨ ਦਾ ਵਪਾਰ ਕਰਦੇ ਆ ਅਤੇ ਉਹਨਾਂ 'ਤੇ ਬਖਸ਼ਿਸ਼ ਹੋ ਜਾਂਦੀ ਹੈ, ਅਤੇ ਉਹਨਾਂ ਦੇ ਪੱਲੇ ਜਿਹੜੇ ਗਿਆਨ ਧਨ ਪੈਂਦਾ, ਨਾਮ ਧਨ ਪੈਂਦਾ ਹੈ। ਨਾਨਕ ਰਾਸੀ ਬਾਹਰਾ, ਨਾਨਕ ਜੀ ਕਹਿੰਦੇ ਆ ਕਿ ਜੇ ਇਸ ਰਾਸ਼ੀ ਤੋਂ ਬਗੈਰ, ਗਿਆਨ ਧਨ ਤੋਂ ਬਗੈਰ, ਨਾਮ ਧਨ ਤੋਂ ਬਗੈਰ ਲੱਦ ਨਾ ਚੱਲਿਆ ਕੋਏ। ਇਸ ਭਾਵ ਸਾਗਰ ਤੋਂ ਹੋਰ ਕੋਈ ਬਾਹਰ ਨਹੀਂ ਨਿਕਲ ਸਕਦਾ। ਇਹ ਜਿੰਨੇ ਮਰਜ਼ੀ ਪਖੰਡੀ ਗੱਲਾਂ ਕਰੀ ਜਾਣ, ਭਰਮ ਦਾ ਪ੍ਰਚਾਰ ਕਰਨ ਵਾਲੇ ਆ ਤਾਂ ਭਰਮ ਵਿੱਚ ਹੀ ਰਹਿਣਗੇ। ਇਸ ਕਰਕੇ ਜਿਹੜਾ ਭਰਮ ਦਾ ਇਹਨਾਂ ਨੇ ਜਿਹੜਾ ਜਾਲ ਬੁਣਿਆ ਹੈਗਾ, ਇਹ ਉਹਦੇ ਵਿੱਚ ਖੁਦ ਹੀ ਫਸ ਕੇ ਰਹਿ ਜਾਂਦੇ ਹਨ। ਨਾਮ ਧਨ ਨਾਮੋ ਰੂਪ ਰੰਗ, ਨਾਮੋ ਸੁਖ ਹਰ ਨਾਮ ਕਾ ਸੰਗ। ਪਰ ਜਿਹੜੇ ਨਾਮ ਧਨ ਵਾਲੇ ਹੁੰਦੇ ਆ, ਉਹਨਾਂ ਦਾ ਨਾਮ ਦਾ ਹੀ ਜਿਹੜਾ ਰੂਪ ਰੰਗ ਹੁੰਦਾ ਹੈ, ਭਾਵ ਉਹਨਾਂ ਦੇ ਗਿਆਨ ਵਿੱਚੋਂ ਜਿਹੜੀ ਸਮਝ ਹੁੰਦੀ ਹੈ, ਉਹ ਨਿਰਾਕਾਰ ਦੀ ਹੀ ਹੁੰਦੀ ਹੈ, ਨਿਰਾਕਾਰ ਦੀ ਹੀ ਗੱਲ ਕਰਦੇ ਹਨ। ਨਾਮ ਦੇ ਨਾਲ ਉਹਨਾਂ ਨੂੰ ਸੁੱਖ ਹੁੰਦਾ ਹੈ। ਨਾਮ ਦਾ ਜਿਹੜਾ ਹੁਕਮ ਹੀ ਹੈ, ਹੁਕਮ ਦੇ ਹੀ ਅੰਗ ਸੰਗ ਉਹ ਰਹਿੰਦੇ, ਹੁਕਮ ਦੀ ਹੀ ਓਟ ਦੇ ਥੱਲੇ ਚੱਲਦੇ ਹਨ, ਹੁਕਮ ਦੀ ਛਤਰੀ ਦੇ ਵਿੱਚ ਹੀ ਚੱਲਦੇ ਹਨ। ਨਾਮ ਰਸ ਜੋ ਜਨ ਤੇ ਬਤਾਨੇ, ਮਨ ਤਨ ਨਾਮੈ ਨਾਮ ਸਮਾਨੇ। ਕਹਿੰਦੇ ਨਾਮ ਰਸ ਨਾਲ ਜਿਹੜੇ ਜਨ ਤ੍ਰਿਪਤ ਹੋ ਜਾਂਦੇ ਹਨ, ਭਾਵ ਜਿਨ੍ਹਾਂ ਨੂੰ ਨਾਮ ਦੀ ਸਮਝ ਆ ਜਾਂਦੀ ਹੈ, ਜਿਨ੍ਹਾਂ ਦੀ ਨਾਮ ਦੀ ਭੁੱਖ ਪੂਰੀ ਹੋ ਜਾਂਦੀ ਹੈ, ਫਿਰ ਕੋਈ ਦੂਸਰਾ ਭਰਮ ਨਹੀਂ ਰਹਿ ਜਾਂਦਾ, ਕੋਈ ਅਗਿਆਨਤਾ ਨਹੀਂ ਰਹਿ ਜਾਂਦੀ। ਫਿਰ ਉਹਨਾਂ ਦਾ ਮਨ ਅਤੇ ਤਨ ਜਿਹੜਾ ਹੈਗਾ, ਨਾਮੇ ਨਾਮ ਸਮਾਨੇ, ਅਤੇ ਉਹਦਾ ਮਨ ਅਤੇ ਤਨ ਹੈਗਾ, ਕਿਉਂਕਿ ਉਹ ਇੱਕ ਹੋ ਜਾਂਦੇ ਆ। ਇੱਕ ਹੋ ਕੇ ਫਿਰ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ, ਫਿਰ ਉਹ ਸ਼ਬਦ ਵਿੱਚ ਸਮਾ ਜਾਂਦੇ ਹਨ।
ਫਿਰ ਉਹਨਾਂ ਦੀ ਦੇਹੀ ਜਿਹੜੀ ਗੁਪਤ ਹੈਗੀ ਉਹ ਸ਼ਬਦ ਰੂਪ ਹੋ ਜਾਂਦੀ ਹੈ, ਹੁਕਮ ਰੂਪ ਹੋ ਜਾਂਦੀ ਹੈ, ਕਿਉਂਕਿ ਹੁਕਮ ਉਹਨਾਂ ਨੂੰ ਸਪਰਸ਼ ਕਰਦਾ ਹੈ ਜਾਂ ਕਿਵੇਂ ਤਿਵੇਂ ਗਿਆਨ ਦੀ ਵਿਚਾਰ ਕਰਦੇ ਰਹਿੰਦੇ ਹਨ। ਊਠਤ ਬੈਠ ਸੋਭਤ ਨਾਮ ਕਹ ਨਾਨਕ ਜਨ ਕੇ ਸਦਗਾਮ। ਉਹਨਾਂ ਦਾ ਜਿਹੜਾ ਨਿਤ ਦਾ ਹੀ ਕੰਮ ਹੈਗਾ, ਹਮੇਸ਼ਾ ਦਾ ਹੀ ਕੰਮ ਹੈਗਾ, ਨਾਨਕ ਜੀ ਕਹਿੰਦੇ ਹਨ ਕਿ ਉੱਠਦਿਆਂ ਬਹਿੰਦਿਆਂ ਸੌਂਦਿਆਂ ਉਹ ਨਾਮ ਦੀ ਹੀ ਵਿਚਾਰ ਕਰਦੇ ਰਹਿੰਦੇ ਹਨ। ਭਾਵ ਹੁਕਮ ਦੇ ਵਿੱਚ ਹੀ ਉਹਨਾਂ ਦਾ ਨਿਰਵਾਹ ਹੁੰਦਾ ਹੈ, ਹੁਕਮ ਦੇ ਵਿੱਚ ਹੀ ਸਮਾਏ ਰਹਿੰਦੇ ਹਨ, ਹੁਕਮ ਤੋਂ ਬਾਹਰ ਨਹੀਂ ਜਾਂਦੇ। ਬੋਲੋ ਜਸ ਜਿਹਬਾ ਦਿਨ ਰਾਤ ਪ੍ਰਭ ਆਪਣੇ ਜਨ ਕੀਨੀ ਦਾਤ। ਅਕਲ ਦੁਆਰਾ ਇੱਥੇ ਜਿਹਬਾ ਆਇਆ, ਜਿਹਬਾ ਦਾ ਮਤਲਬ ਜੀਭ ਨਹੀਂ ਹੁੰਦੀ, ਜੀਭ ਨਹੀਂ ਬੋਲਦੀ, ਆਪਣੇ ਅੰਦਰ ਵਿਚਾਰ ਹੁੰਦੇ ਹਨ। ਜਿੱਦਾਂ ਦੇ ਕਿਸੇ ਦੇ ਵਿਚਾਰ ਹੁੰਦੇ ਹਨ, ਜਿੱਦਾਂ ਦੀ ਕਿਸੇ ਨੂੰ ਅਕਲ ਹੁੰਦੀ ਹੈ, ਉਸੇ ਤਰ੍ਹਾਂ ਦੇ ਉਹਦੇ ਵਿਚਾਰ ਹੁੰਦੇ ਹਨ। ਹੁਣ ਇੱਥੇ ਇਹ ਕਿਹਾ ਗਿਆ ਕਿ ਬੋਲੋ ਜਸ, ਹੁਣ ਉਹ ਜਸ ਬੋਲਦੇ ਹਨ। ਜਸ ਨਾਵ ਚੜੇ ਭਵ ਸਾਗਰ ਤਾਰੇ। ਹੁਣ ਪਰਮੇਸ਼ਰ ਦੀ ਉਹ ਵਡਿਆਈ ਕਰਦੇ ਹੈਗੇ ਆ। ਪਰਮੇਸ਼ਰ ਨੇ ਉਹਨਾਂ ਨੂੰ ਇਹ ਦਾਤ ਬਖਸ਼ੀ ਹੈਗੀ ਆ, ਉਹਨਾਂ ਨੂੰ ਇਹ ਸਮਝ ਬਖਸ਼ੀ ਹੈਗੀ ਆ, ਆਪਣੀ ਵਿਵੇਕ ਬੁੱਧੀ ਦਿੱਤੀ ਹੈਗੀ ਆ, ਉਹਦੇ ਕਰਕੇ ਉਹ ਪਰਮੇਸ਼ਰ ਦਾ ਜਸ ਗਾਉਂਦੇ ਹਨ। ਕਰੇ ਭਗਤ ਆਤਮ ਕਹਿ ਚਾਹੇ ਪ੍ਰਭ ਆਪਣੇ ਸੁ ਰਹਿ ਸਮਾਏ। ਭਗਤੀ ਕਰਦੇ ਹੈ ਆਤਮ ਕਹਿ ਚਾਹੇ, ਕਿਉਂਕਿ ਉਹਨਾਂ ਦੇ ਅੰਦਰ ਚਾਅ ਹੁੰਦਾ ਭਗਤੀ ਕਰਨ ਦਾ, ਸ਼ਬਦ ਨੂੰ ਸਮਝਣ ਦਾ, ਗਿਆਨ ਨੂੰ ਸਮਝਣ ਦਾ, ਇਸ ਕਰਕੇ ਉਹ ਭਗਤੀ ਕਰਦੇ ਆ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਛੇਤੀ ਖੁਸ਼ੀ ਸਵਾਰੀਏ ਨਾਨਕ ਕਾਰਜ ਸਾਰ। ਕਹਿੰਦੇ ਬੱਧਾ ਚੱਟੀ, ਉਹ ਬੱਧਾ ਚੱਟੀ ਨਹੀਂ ਭਰਦੇ। ਨਿਤਨੇਮ ਕਰਨਾ ਹੈ, ਸ਼ਾਮ ਨੂੰ ਰਹਿ ਰਸ ਕਰਨੀਆਂ, ਸੌਣ ਲੱਗੇ ਸੋਹਲੇ ਦੀ ਬਾਣੀ ਪੜ੍ਹਨੀ ਹੈਗੀ ਹੈ, ਪੰਜ ਪਿਆਰਿਆਂ ਨੇ ਹੁਕਮ ਲਾਇਆ ਤਾਂ ਕਰਦੇ ਹੈਗੇ ਆ। ਜਾਂ ਆਪਾਂ ਬੱਚਿਆਂ ਨੂੰ ਕਈ ਵਾਰ ਕਹਿ ਦਿੰਦੇ ਹਾਂ ਕਿ ਤੂੰ ਪਾਠ ਕਰ, ਉਹ ਵਿਚਾਰਾ ਬੈਠਦਾ ਜਾਂਦਾ ਹੈ, ਪਰ ਅਸਲ ਵਿੱਚ ਉਹਨੂੰ ਉਹਦੇ ਨਾਲ ਕੁਛ ਮਤਲਬ ਨਹੀਂ ਹੁੰਦਾ। ਉਹ ਤੁਹਾਡੇ ਡਰ ਦਾ ਮਾਰਿਆ ਉਹ ਬੈਠ ਕੇ ਕਰਦਾ, ਪਰ ਉਹਦੇ ਵਿੱਚ ਉਹਨੂੰ ਕੁਛ ਹਾਸਲ ਨਹੀਂ ਹੁੰਦਾ। ਇਸ ਤਰ੍ਹਾਂ ਜਿਹੜੀ ਉਹ ਬੱਧਾ ਝੱਟੀ ਨਹੀਂ ਕਰਦੇ, ਉਹ ਚਾਅ ਨਾਲ ਕਰਦੇ। ਛੇਤੀ ਖੁਸ਼ੀ ਸਵਾਰੀ ਹੈ ਨਾਨਕ ਕਾਰਜ ਸਾਰ। ਪਰ ਜੇ ਕੋਈ ਖੁਸ਼ੀ ਨਾ ਹੋਵੇ, ਪਰਮੇਸ਼ਰ ਦੇ ਨਾਲ ਪ੍ਰੇਮ ਦੇ ਵਿੱਚ ਭਿੱਜ ਕੇ ਆਪਣੇ ਆਪ ਨੂੰ ਸਵਾਰਦਾ ਹੈਗਾ, ਆਪ ਸਵਾਰੇ ਮੈਂ ਮਿਲੇ, ਇਹ ਆਪਣੇ ਆਪ ਨੂੰ ਸਵਾਰਦਾ, ਆਪਣੀ ਅਗਿਆਨਤਾ ਨੂੰ ਆਪਣੇ ਵਿੱਚ ਔਗਣ ਕੱਢੇ ਧੋਏ ਆਪਣੇ ਵਿੱਚ ਔਗਣ ਬਾਹਰ ਕੱਢਦਾ ਹੈ, ਤਾਂ ਉਹਦਾ ਕਾਰਜ ਸਾਰ ਹੁੰਦਾ ਹੈ, ਉਹਨੂੰ ਸੱਚ ਦੀ ਸਮਝ ਆਉਂਦੀ ਹੈ। ਕਰੇ ਭਗਤ ਆਤਮ ਕੇ ਚਾਹੇ ਪ੍ਰਭ ਆਪਣੇ ਚ ਰਹੇ ਸਮਾਏ। ਇਸ ਤਰ੍ਹਾਂ ਜਿਹੜੇ ਭਗਤ ਹੁੰਦੇ ਹਨ, ਉਹਨਾਂ ਦੇ ਅੰਦਰ ਚਾਅ ਹੁੰਦਾ ਹੈ ਪਰਮੇਸ਼ਰ ਦੇ ਹੁਕਮ ਵਿੱਚ ਚੱਲਣ ਦਾ, ਭਾਣੇ ਨੂੰ ਮਿੱਠਾ ਕਰਕੇ ਮੰਨਣ ਦਾ, ਤੇ ਇਸ ਤਰ੍ਹਾਂ ਉਹ ਚਾਅ ਦੇ ਨਾਲ ਪਰਮੇਸ਼ਰ ਦੇ ਗੁਣ ਗਾਉਂਦੇ ਹਨ ਤੇ ਪ੍ਰਭ ਆਪਣੇ ਭਾਵ ਆਪਣੇ ਮੂਲ ਵਿੱਚ ਸਮਾਏ ਰਹਿੰਦੇ ਹਨ। ਜੋ ਹੋਆ ਹੋਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਣੇ। ਉਹਨਾਂ ਨੂੰ ਇਸ ਗੱਲ ਦੀ ਸਮਝ ਹੁੰਦੀ ਹੈ ਕਿ ਜੋ ਕੁਛ ਹੁੰਦਾ ਹੈ ਉਹ ਪਰਮੇਸ਼ਰ ਦੇ ਹੁਕਮ ਵਿੱਚ ਹੁੰਦਾ ਹੈ, ਉਸ ਤੋਂ ਇਲਾਵਾ ਕੁਛ ਹੋ ਨਹੀਂ ਸਕਦਾ। ਗੁਰਬਾਣੀ ਦਾ ਬਚਨ ਹੈ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਫਿਰਨੇ ਕੋਏ। ਕਹਿੰਦੇ ਚਿੰਤਾ ਤਾਂ ਕਰੀਏ ਜੇ ਕੁਛ ਅਨਹੋਣੀ ਹੁੰਦੀ ਹੈ, ਅਨਹੋਣੀ ਕੁਛ ਨਹੀਂ ਹੁੰਦੀ ਹੈ, ਜੋ ਭਾਣੇ ਨੂੰ ਮਨਜ਼ੂਰ ਹੁੰਦਾ ਉਹੀ ਹੁੰਦਾ ਹੈ। ਇਸ ਕਰਕੇ ਇਹ ਜਿਹੜਾ ਮਾਰਗ ਹੈਗਾ, ਇੱਥੇ ਕੋਈ ਥਿਰ ਨਹੀਂ ਹੈ, ਸਾਰਿਆਂ ਨੇ ਇੱਥੇ ਜਾਣਾ ਹੈ। ਸ੍ਰੇਸ਼ਟ ਜਨਮ ਉਹਦਾ ਹੀ ਹੈ ਜਿਹੜਾ ਸੱਚ ਦਾ ਗਿਆਨ ਇੱਥੋਂ ਲੈ ਕੇ ਜਾਂਦਾ ਹੈ। ਇਸ ਕਰਕੇ ਜਿਹੜੇ ਗੁਰਮੁਖ ਹੁੰਦੇ ਹਨ, ਉਹਨਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਪਛਾਣਿਆ ਹੁੰਦਾ ਹੈ, ਤੇ ਹੁਕਮ ਨੂੰ ਪਛਾਣਨ ਕਰਕੇ ਉਹਨਾਂ ਨੂੰ ਪਤਾ ਹੁੰਦਾ ਕਿ ਜੋ ਕੁਛ ਹੋ ਰਿਹਾ ਹੈ ਹੋ ਗਿਆ ਹੈ ਹੁਕਮ ਕਰਕੇ ਹੀ ਹੋਇਆ ਹੈ, ਪਰਮੇਸ਼ਰ ਦਾ ਭਾਣਾ ਹੀ ਸੀ ਤਾਂ ਹੀ ਹੋਇਆ ਹੈ। ਤਿਸਕੀ ਮਹਿਮਾ ਕੌਣ ਬਖਾਨੋ, ਤਿਸਕਾ ਗੁਣ ਕਹਿ ਏਕ ਨਾ ਜਾਨੋ। ਪਰਮੇਸ਼ਰ ਦੀ ਜਿਹੜੀ ਮਹਿਮਾ ਉਹਨੂੰ ਕੌਣ ਵਖਾਣ ਕਰ ਸਕਦਾ ਹੈਗਾ, ਤੇ ਉਹਦਾ ਤਾਂ ਜਿਹੜਾ ਇੱਕ ਗੁਣ ਹੈਗਾ ਉਹਨੂੰ ਵੀ ਨਹੀਂ ਜਾਣਿਆ ਜਾ ਸਕਦਾ ਹੈ। ਇਸ ਕਰਕੇ ਸਿਰਫ ਉਸ ਦੀ ਸਿਫਤ ਵਡਿਆਈ ਹੀ ਕੀਤੀ ਜਾ ਸਕਦੀ ਹੈ। ਉਸ ਦੇ ਹੁਕਮ ਵਿੱਚ ਚੱਲਣ ਦੇ ਵਿੱਚ ਹੀ ਸਾਰੇ ਜੀਵਾਂ ਦਾ ਫਾਇਦਾ ਹੈ। ਹੁੰਦਾ ਤਾਂ ਉਹਦੇ ਹੁਕਮ ਅਨੁਸਾਰ ਹੀ ਹੈ। ਜੇ ਇਹ ਸੋਚਦਾ ਕਿ ਮੈਂ ਕੁਛ ਕਰਦਾ, ਇਹ ਸਿਰਫ ਲਿਖਾਉਂਦਾ ਹੀ ਹੈ, ਪਰ ਇਹ ਕਰ ਨਹੀਂ ਸਕਦਾ, ਕਿਉਂਕਿ ਹਰ ਜੀਉ ਭਾਵ ਸੋਈ ਜੀਉ ਕਰਨ। ਜੋ ਹੁਕਮ ਨੂੰ ਪਾਉਂਦਾ ਉਹੀ ਜੀਉ ਕਰਦੇ ਇਹ ਜੀਵ। ਆਠ ਪਹਿਰ ਪ੍ਰਭ ਬਸੇ ਹਜ਼ੂਰੇ, ਕਹੋ ਨਾਨਕ ਸਹੀ ਜਨ ਪੂਰੇ। ਨਾਨਕ ਜੀ ਕਹਿੰਦੇ ਹਨ ਕਿ ਉਹ ਜਨ ਪੂਰੇ ਹਨ ਜਿਹੜੇ ਅੱਠੇ ਪਹਿਰ ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦੇ ਹਨ, ਕਿਉਂਕਿ ਆਪਣਾ ਜਿਹੜਾ ਮੂਲ ਪ੍ਰਭ ਹੈਗਾ ਉਹਦੀ ਹਜ਼ੂਰੀ ਵਿੱਚ ਬਸਣਾ ਹੈ, ਤਾਂ ਉਹਦਾ ਭੋਜਨ ਗਿਆਨ ਹੈਗਾ। ਉਹਨੂੰ ਗਿਆਨ ਭੋਜਨ ਦੇਣ ਦੇ ਲਈ ਆਪਾਂ ਨੂੰ ਸ਼ਬਦ ਦੀ, ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਨੀ ਪਵੇਗੀ। ਜੇ ਆਪਾਂ ਵਿਚਾਰ ਕਰ ਰਹੇ ਹੈਗੇ ਹਾਂ ਤਾਂ ਆਪਾਂ ਉਹਦੇ ਹਜ਼ੂਰ ਵਿੱਚ ਹੈ,
ਪਰ ਜੇ ਆਪਾਂ ਗੁਰਦੁਆਰੇ ਜਾ ਕੇ ਵੀ ਧਿਆਨ ਆਪਣਾ ਬੱਚਿਆਂ ਵਿੱਚ ਹੈ ਜਾਂ ਹੋਰ ਚਿੰਤਾਵਾਂ ਵਿੱਚ ਹੈ ਤਾਂ ਗੁਰਦੁਆਰੇ ਜਾ ਕੇ ਵੀ ਆਪਾਂ ਉਹਦੇ ਹਜ਼ੂਰ ਵਿੱਚ ਨਹੀਂ ਹੁੰਦੇ, ਕਿਉਂਕਿ ਜਿੱਥੇ ਕਿਸੇ ਦਾ ਧਿਆਨ ਹੈ ਉੱਥੇ ਉਹ ਫਸਿਆ ਹੋਇਆ, ਉੱਥੇ ਉਹ ਲੱਗਾ ਹੋਇਆ ਹੈ। ਗੁਰਬਾਣੀ ਨੂੰ ਸਮਝਣ ਵਿੱਚ ਹੀ ਧਿਆਨ ਲਾਉਣ ਨਾਲ ਲਾਭ ਹੋ ਸਕਦਾ ਹੈ। ਮਨ ਮੇਰੇ ਤਿੰਨ ਕੀ ਓਟਲੇ, ਮਨ ਤਨ ਆਪਣਾ ਤਿੰਨ ਜਨ ਦੇ। ਕਿ ਮੇਰੇ ਮਨ ਜੇ ਓਟ ਲੈਣੀ ਹੈ ਤਾਂ ਉਹਨਾਂ ਦੀ ਓਟ ਲੈ ਜਿਨ੍ਹਾਂ ਨੂੰ ਸੱਚ ਦੀ ਸਮਝ ਹੈ, ਜਿਨ੍ਹਾਂ ਨੂੰ ਬ੍ਰਹਮ ਗਿਆਨ ਹੈ ਜਾਂ ਜਿਨ੍ਹਾਂ ਨੇ ਬ੍ਰਹਮ ਦਾ ਗਿਆਨ ਕਰਵਾਇਆ ਹੈ। ਹੁਣ ਜੇ ਆਪਾਂ ਨੇ ਓਟ ਲੈਣੀ ਹੈ ਇੱਥੇ ਤਾਂ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਦੀ, ਗੁਰਬਾਣੀ ਦੇ ਉਪਦੇਸ਼ ਵਿੱਚ ਜੋ ਸੱਚ ਹੈ ਉਹਨੂੰ ਸਮਝਣਾ ਹੈਗਾ ਅਤੇ ਉਹਦੇ ਅਨੁਸਾਰ ਚੱਲਣਾ ਹੈਗਾ, ਕਿਉਂਕਿ ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ। ਹੁਣ ਜਿਹੜਾ ਸੱਚਾ ਮੰਤਰ ਹੈਗਾ ਇਹ ਅੰਮ੍ਰਿਤ ਬਾਣੀ ਹੈ। ਸੱਚ ਹੁਕਮ ਤੁਮਾਰਾ ਤਖਤ ਨਿਵਾਸੀ, ਜਿਹੜਾ ਹੁਕਮ ਹੈਗਾ ਇਹ ਸੱਚ ਦਾ ਜਿਹੜਾ ਹੈ ਵਿਖਿਆਨ ਕੀਤਾ ਗਿਆ ਹੈਗਾ। ਅਤੇ ਜੇ ਆਪਾਂ ਗੁਰਬਾਣੀ ਦੀ ਓਟ ਅਨੁਸਾਰ ਆਪਣਾ ਜੀਵਨ ਢਾਲਾਂਗੇ, ਮਨ ਤਨ ਆਪਣਾ ਤਿੰਨ ਜਾਂਦੇ। ਗੁਰਬਾਣੀ ਦਾ ਵਚਨ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਆਪਣਾ ਸਾਰਾ ਕੁਛ ਜੋ ਕੁਛ ਵੀ ਆਪਣੇ ਕੋਲ ਹੈ, ਹੁਣ ਸਰੀਰ ਵੀ ਨਹੀਂ ਆਪਣਾ ਹੈਗਾ, ਫਿਰ ਆਪਣਾ ਹੈ ਕੀ? ਆਪਣੇ ਕੋਲ ਅਗਿਆਨਤਾ ਹੈਗੀ ਆ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ ਦਾਤ ਜੋਤ ਸਭ ਸੂਤ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਹੁਣ ਇਹ ਹਉਮੈ ਜਿਹੜੀ ਆਪਣੀ ਹਉਮੈ ਨੂੰ ਤਿਆਗ ਕੇ, ਆਪਣੇ ਆਪੇ ਨੂੰ ਤਿਆਗ ਕੇ ਗੁਰਬਾਣੀ ਨੂੰ ਨਹੀਂ, ਆਪਣੀ ਬੁੱਧੀ ਨਾਲ ਨਹੀਂ ਸਮਝਣਾ, ਗੁਰਬਾਣੀ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਅਤੇ ਤਾਂ ਆਪਾਂ ਨੂੰ ਜਿਹੜਾ ਹੈਗਾ ਹੁਕਮ ਦੀ ਸਮਝ ਆ ਸਕਦੀ ਹੈ। ਮਨ ਮੇਰੇ ਤਿੰਨ ਕੀ ਓਟਲੇ, ਮਨ ਤਨ ਆਪਣਾ ਤਿੰਨ ਜਨ ਦੇ। ਅਤੇ ਗੁਰਬਾਣੀ ਦੀ ਸਮਝ ਲੈ ਕੇ ਅਤੇ ਆਪਣਾ ਜਿਹੜਾ ਸਾਰੀ ਅਕਲ ਨੂੰ ਛੱਡ ਕੇ ਜਿਹੜੀ ਆਪਾਂ ਨੂੰ ਸੰਸਾਰ ਤੋਂ ਮਿਲੀ ਹੈ, ਫਿਰ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਆਪਾਂ ਨੂੰ ਕੁਛ ਸਮਝ ਆ ਸਕਦੀ ਹੈ। ਜਿਨ ਜਨੀ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਕਹਿੰਦੇ ਜਿਹੜੇ ਜਨਾਂ ਨੇ ਆਪਣਾ ਪ੍ਰਭੂ ਭਾਵ ਹੁਕਮ ਨੂੰ ਪਛਾਣ ਲਿਆ ਹੁੰਦਾ ਹੈ, ਕਿਉਂਕਿ ਸਭ ਤੋਂ ਪਹਿਲਾ ਕੰਮ ਕਿ ਆਪਾਂ ਆਪਣੇ ਆਪ ਨੂੰ ਸਮਝਣਾ ਹੈ, ਆਪਣੇ ਆਪ ਨੂੰ ਸਮਝਣਾ ਹੈ। ਜਦੋਂ ਆਪਣੇ ਆਪ ਨੂੰ ਸਮਝ ਆਉਂਦਾ ਹੈ ਤਾਂ ਜਿਹੜਾ ਮਨ ਹੈਗਾ ਉਹ ਆਪਣੇ ਮੂਲ ਅਨੁਸਾਰ ਹੀ ਹੋ ਜਾਂਦਾ, ਕਿਉਂਕਿ ਮੂਲ ਸੱਚ ਦੇ ਅਨੁਸਾਰ ਹੀ ਹੈ, ਹੁਕਮ ਅਨੁਸਾਰ ਹੀ ਹੈ, ਅਤੇ ਇਹ ਵੀ ਹੁਕਮ ਅਨੁਸਾਰ ਹੀ ਹੋ ਜਾਂਦਾ, ਫਿਰ ਇੱਕ ਹੋ ਜਾਂਦਾ। ਜਦੋਂ ਇੱਕ ਹੋ ਕੇ ਸ਼ਬਦ ਦਾ ਓਟ ਆਸਰਾ ਲੈਂਦਾ ਹੈ, ਹੁਕਮ ਅਨੁਸਾਰ ਚੱਲਦਾ ਹੈਗਾ, ਹੁਕਮ ਵਿੱਚ ਚੱਲਦਾ ਹੈ, ਹੁਕਮ ਬੂਝ ਪਰਮ ਪਦ ਪਾਈ, ਹੁਕਮ ਨੂੰ ਬੁੱਝ ਲੈਂਦਾ ਹੈ ਤਾਂ ਇਹਨੇ ਪ੍ਰਭੂ ਨੂੰ ਪਛਾਤਾ ਹੈਗਾ, ਤਾਂ ਇਹਨੇ ਪ੍ਰਭੂ ਨੂੰ ਪਛਾਣ ਲਿਆ ਹੈ। ਜਦੋਂ ਅਨਹਦ ਬਾਣੀ ਆਈ, ਅਨਹਦ ਬਾਣੀ ਜਿਹੜੀ ਹੈਗੀ ਉਹਨੂੰ ਸੁਣਾਈ ਦਿੰਦੀ ਹੈਗੀ ਆ। ਸੋ ਜਨ ਸਰਬ ਥੋਕਾ, ਉਹ ਜਿਹੜਾ ਜਨ ਹੁੰਦਾ ਹੈ ਉਹ ਸਰਬ ਥੋਕਾ। ਦਾਤਾ ਦਾ ਮਤਲਬ ਕੋਈ ਇੱਥੇ ਦਾਤਾ ਨਹੀਂ ਹੈਗਾ, ਉਹ ਬੂੰਦ ਹੈਗੀ। ਦਾਤਾ ਤਾਂ ਸਾਰਿਆਂ ਦੀ ਜਿਹੜੀ ਇੱਛਾ ਸ਼ਕਤੀ ਹੈ, ਜਿੰਨੇ ਵੀ ਇੱਕ ਇੱਕ ਕਰਕੇ ਜਿਹੜੇ, ਹੁਣ ਜਦੋਂ ਇੱਕ ਹੁੰਦਾ, ਇੱਕ ਦਾ ਮਤਲਬ ਇੱਕ ਬੂੰਦ ਰੂਪ ਹੈਗਾ। ਇਹ ਜਿੰਨੇ ਵੀ ਬੂੰਦਾਂ ਦਾ ਜਿਹੜਾ ਸਮੂਹ ਆ ਉਹਨੂੰ ਦਾਤਾ ਕਿਹਾ ਗਿਆ ਹੈ। ਜੇ ਹੁਣ ਦਾਤੇ ਦੇ ਵਿੱਚ ਇੱਕ ਇੱਕ ਬੂੰਦ ਆ ਤਾਂ ਇੱਕ ਇੱਕ ਬੂੰਦ ਵਿੱਚ ਸੱਚ ਹੀ ਹੈਗਾ। ਜਿਸ ਨੂੰ ਵੀ ਬ੍ਰਹਮ ਦਾ ਗਿਆਨ ਹੈ, ਸੱਚ ਦਾ ਗਿਆਨ ਹੈਗਾ, ਉਹਨੂੰ ਸਾਰੀ ਸਮਝ ਹੈਗੀ ਹੈ ਕਿ ਇੱਥੋਂ ਜਿਹੜਾ ਜੀਵ ਫਸਿਆ ਹੋਇਆ ਇਹਨੂੰ ਨਿਕਲਣ ਦਾ ਜਿਹੜਾ ਤਰੀਕਾ ਉਹ ਦੱਸ ਸਕਦਾ ਹੈ। ਇਸ ਤਰ੍ਹਾਂ ਜਿਹੜਾ ਉਹ ਜਨ ਹੈਗਾ, ਜਨ ਦਾ ਵੀ ਮਤਲਬ ਜਿਹਨੇ ਜਾਣਿਆ ਆਪਣੇ ਆਪ ਨੂੰ, ਉਹ ਜਿਹੜਾ ਦੂਸਰਿਆਂ ਨੂੰ ਇਸ ਦੇ ਬਾਰੇ ਗਿਆਨ ਦੇਣ ਦੇ ਕਾਬਲ ਹੁੰਦਾ ਹੈ। ਜੇ ਕਿਸੇ ਨੂੰ ਚਾਹੀਦਾ ਹੁੰਦਾ ਤਾਂ ਉਹਨੂੰ ਉਹਦੇ ਬਾਰੇ ਜਾਣਕਾਰੀ ਦੇ ਸਕਦਾ ਹੈ। ਤਿਸਕੀ ਸਰਨ ਸਰਬ ਸੁਖ ਪਾਵੈ, ਤਿਸਕੇ ਦਸ ਸਭ ਪਾਪ ਮਿਟਾਵੈ। ਹੁਣ ਉਹ ਹੁਕਮ ਦੀ ਸ਼ਰਨ ਵਿੱਚ ਹੁੰਦਾ ਹੈ ਤਾਂ ਉਹਨੂੰ ਸਰਬ ਸੁੱਖ ਮਿਲੇ ਹੁੰਦੇ ਹਨ ਅਤੇ ਉਹਦੇ ਦਰਸ਼ਨ ਦੇ ਨਾਲ ਸਭ ਪਾਪ ਮਿਟ ਜਾਂਦੇ ਹਨ। ਹੁਣ ਜੇ ਕੋਈ ਜਿਹੜੇ ਨੇ ਆਪਣੇ ਦੁੱਖਾਂ ਦਾ ਨਾਸ਼ ਕੀਤਾ ਹੁੰਦਾ ਹੈ, ਆਪਣੇ ਵਿੱਚੋਂ ਵਿਕਾਰ ਕੱਢੇ ਹੁੰਦੇ ਹਨ ਅਤੇ ਉਹਨੇ ਸਰਬ ਸੁੱਖ ਪਾਏ ਹੁੰਦੇ ਹੈ, ਕਿਉਂਕਿ ਉਹ ਦੁੱਖ ਸੁੱਖ ਨੂੰ ਬਰਾਬਰ ਸਮਝਦਾ ਹੈਗਾ, ਪਾਪ ਉਹਨੂੰ ਨਹੀਂ ਮੰਨਦਾ ਹੈਗਾ, ਹਰ ਸੁੱਖ ਤੋਂ ਪਰੇ ਹੈਗਾ, ਅਤੇ ਇਸ ਤਰ੍ਹਾਂ ਉਹਨੇ ਸਰਬ ਸੁੱਖ ਪਾਏ ਹੁੰਦੇ ਹੈ। ਅਤੇ ਜੇ ਕੋਈ ਉਹਦੀ ਸ਼ਰਨ ਵਿੱਚ ਆਉਂਦਾ, ਜੇ ਕੋਈ ਉਹਨੂੰ ਪੁੱਛਣ ਲਈ ਆਉਂਦਾ ਹੈ ਕਿ ਕਿਸ ਤਰ੍ਹਾਂ ਇਹ ਹੋਇਆ ਹੈ, ਤਾਂ ਉਹਦੇ ਬਾਰੇ ਉਹਨੂੰ ਜਾਣਕਾਰੀ ਦੇ ਸਕਦਾ ਹੈ। ਇਸਕੇ ਦਰਸ਼ਨ ਦਾ ਮਤਲਬ ਉਹਨੂੰ ਦੇਖ ਕੇ ਨਹੀਂ ਹੈਗਾ, ਉਹਦੇ ਦਰਸ਼ਨ ਕਰਕੇ ਨਹੀਂ ਹੈਗਾ। ਦਰਸ ਦਾ ਮਤਲਬ ਉਹਦੀ ਸਮਝ ਨੂੰ ਜੇ ਕੋਈ ਸਮਝ ਲਵੇ ਤਾਂ ਉਹ ਵੀ ਆਪਣੇ ਪਾਪ ਮਿਟਾ ਸਕਦਾ ਹੈ, ਕਿਉਂਕਿ ਉਸਨੇ ਹੁਕਮ ਨੂੰ ਸਮਝ ਕੇ ਹੀ ਆਪਣੇ ਪਾਪ ਮਿਟਾਏ। ਇਸ ਤਰ੍ਹਾਂ ਦੂਸਰਾ ਵੀ ਉਹ ਤੋਂ ਇਹ ਸਮਝ ਲੈ ਕੇ ਆਪਣੇ ਪਾਪ ਮਿਟਾ ਸਕਦਾ ਹੈ। ਅਵਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ। ਹੁਣ ਆਪਾਂ ਨੂੰ ਜਿਹੜੀਆਂ ਸਾਰੀਆਂ ਸਿਆਣਪਾਂ ਛੱਡ ਕੇ ਨਾ ਆਪਣੇ ਮੂਲ ਨੂੰ ਸਮਝਣਾ ਚਾਹੀਦਾ, ਆਪਣੇ ਆਪੇ ਦੀ ਖੋਜ ਕਰਨੀ ਚਾਹੀਦੀ ਹੈਗੀ ਆ। ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੇ ਰੰਗਰੀ, ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੇ ਸੰਗਰੀ। ਹੁਣ ਕਹਿੰਦੇ ਕਿ ਤੂੰ ਸਾਰੀਆਂ ਸਿਆਣਪਾਂ ਛੱਡ ਦੇ,
ਸਾਰੀਆਂ ਸਿਆਣਪਾਂ ਮਨ ਨੂੰ ਕਿਹਾ ਗਿਆ ਕਿ ਤੂੰ ਸੁੰਦਰ ਹੈਗਾ, ਸੁੰਦਰ ਬਣ ਸਕਦਾ ਜੇ ਤੂੰ ਸੱਚ ਦੇ ਨਾਮ ਵਿੱਚ ਰੰਗ ਜਾਵੇਂ, ਭਾਵ ਜੇ ਤੈਨੂੰ ਸੱਚ ਦਾ ਗਿਆਨ ਹੋ ਜਾਵੇ। ਮਜੀਠ ਦਾ ਰੰਗ ਜਿਹੜਾ ਉਹਨੂੰ ਪੱਕਾ ਰੰਗ ਹੁੰਦਾ, ਉਹਨੂੰ ਮਜੀਠ ਦਾ ਰੰਗ ਕਹਿੰਦੇ ਆ। ਕੱਚਾ ਰੰਗ ਕੁਸੁੰਭ ਦਾ ਜਿਹੜਾ ਉਹ ਕੱਚਾ ਰੰਗ ਹੁੰਦਾ, ਉਹ ਕੁਸੁੰਭ ਦੇ ਰੰਗ ਨੂੰ ਕੱਚਾ ਰੰਗ ਕਿਹਾ ਗਿਆ ਹੈ। ਕੁਸੁੰਭ ਦਾ ਫੁੱਲ ਹੁੰਦਾ ਉਹਦਾ ਜਿਹੜਾ ਰੰਗ ਹੁੰਦਾ ਉਹ ਕੱਚਾ ਹੁੰਦਾ ਹੈ। ਜਿਹੜਾ ਸੱਚ ਦਾ ਰੰਗ ਹੈ, ਜਿਹਨੂੰ ਜਾਕੋ ਹਰ ਰੰਗ ਲਾਗੋ ਇਸ ਯੁੱਗ ਮੇ ਸੋ ਕਹੀਏ ਤੈ ਸੂਰਾ, ਜਿਹਨੂੰ ਸੱਚ ਦੇ ਗਿਆਨ ਦਾ ਰੰਗ ਲੱਗ ਜਾਂਦਾ ਹੈ ਉਹਨੂੰ ਸੂਰਾ ਕਿਹਾ ਗਿਆ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਵੀ ਵਚਨ ਹੈ, ਨਿਰਮਲ ਬੂੰਦ ਆਕਾਸ਼ ਕੀ ਲੀਨੀ ਭੂਮ ਮਿਲਾਏ, ਲੱਖ ਸਿਆਣੇ ਪਜੂਏ ਨਾ ਨਿਰਵਾਰੀ ਜਾਏ। ਭਾਵ ਜੇ ਕਿਸੇ ਦੇ ਹਿਰਦੇ ਵਿੱਚ ਸੱਚ ਦੀ ਸਮਝ ਪੈ ਜਾਂਦੀ ਹੈਗੀ ਆ, ਉਸ ਤੋਂ ਬਾਅਦ ਜਿੰਨੇ ਮਰਜ਼ੀ ਉਹਨੂੰ ਪਖੰਡੀ ਭਰਮ ਗਿਆਨੀ ਅਗਿਆਨਤਾ ਲਾਉਣ ਦੀ ਕੋਸ਼ਿਸ਼ ਲਾ ਨਹੀਂ ਸਕਦੇ, ਉਹ ਸੱਚ ਨੂੰ ਛੱਡਦਾ ਨਹੀਂ ਹੈਗਾ। ਇਸੇ ਕਰਕੇ ਅੱਜ ਕੱਲ੍ਹ ਆਪਾਂ ਨੂੰ ਝੂਠ ਦਾ ਗਿਆਨ ਜ਼ਿਆਦਾ ਲੈਣ ਕਰਕੇ ਸੱਚ ਦੀ ਸਮਝ ਨਹੀਂ ਆ ਰਹੀ। ਜੇ ਸੱਚ ਦੀ ਸਮਝ ਆਉਣ ਲੱਗ ਜਾਵੇ ਤਾਂ ਫਿਰ ਝੂਠ ਜਿਹੜਾ ਉਹ ਭੱਜ ਜਾਂਦਾ ਹੈਗਾ, ਕਿਉਂਕਿ ਝੂਠ ਦੇ ਫਾਇਦੇ ਨਹੀਂ ਹੁੰਦੇ। ਇਸ ਕਰਕੇ ਆਪਾਂ ਨੂੰ ਜਿਹੜੀਆਂ ਸਿਆਣਪਾਂ ਨੂੰ ਛੱਡ ਕੇ, ਚਾਤਰਾਈਆਂ ਨੂੰ ਛੱਡ ਕੇ, ਤਿਆਗ ਸਿਆਣਪ ਚਾਤਰੀ ਤੂੰ ਜਾਣ ਕਪਾਲੇ ਸੰਗਰੀ, ਸਿਆਣਪਾਂ ਨੂੰ ਤਿਆਗ ਕੇ ਆਪਣੀਆਂ ਚਤਰਾਈਆਂ ਨੂੰ ਛੱਡ ਕੇ ਆਪਣਾ ਜਿਹੜਾ ਮੂਲ ਗੋਪਾਲ ਹੈਗਾ ਉਹਦੇ ਸੰਗ ਰਹਿਣਾ ਚਾਹੀਦਾ ਹੈ। ਭਾਵ ਉਹਦੇ ਨਾਲ ਸ਼ਬਦ ਵਿਚਾਰ ਕਰਨੀ ਚਾਹੀਦੀ ਹੈ। ਉਹਦਾ ਭੋਜਨ ਗਿਆਨ ਹੈਗਾ ਅਤੇ ਇਸ ਕਰਕੇ ਉਹਦੀ ਸੇਵਾ ਜਿਹੜੀ ਆ ਸ਼ਬਦ ਵਿਚਾਰ ਹੈਗੀ ਆ। ਅਵਰ ਸਿਆਣਪ ਸਗਲੀ ਸਿਆਣਪ ਤੀਜਨ ਕੀ ਤੂੰ ਸੇਵਾ ਲਾਗ। ਇਸ ਕਰਕੇ ਆਪਣੀਆਂ ਸਿਆਣਪਾਂ ਸਾਰੀਆਂ ਛੱਡ ਕੇ ਅਤੇ ਜਿਹੜਾ ਆਪਣਾ ਮੂਲ ਹੈ ਉਹਦੀ ਸੇਵਾ ਲੱਗਣੀ ਚਾਹੀਦੀ ਹੈ। ਉਹਦੀ ਸੇਵਾ ਸ਼ਬਦ ਵਿਚਾਰ ਹੈਗੀ ਹੈ। ਜੇ ਸ਼ਬਦ ਵਿਚਾਰ ਕਰ ਰਹੇ ਤਾਂ ਆਪਾਂ ਹੁਕਮ ਦਾ ਜੋ ਹੁਕਮ ਨੇ ਜਿਸ ਕੰਮ ਲਈ ਆਪਾਂ ਨੂੰ ਭੇਜਿਆ ਹੈ ਤਾਂ ਉਹੀ ਕਰ ਰਹੇ ਹਾਂ। ਇਹੋ ਹੀ ਆਪਾਂ ਨੂੰ ਹੁਕਮ ਹੈ। ਆਵਣ ਆਏ ਸ੍ਰਿਸ਼ਟ ਮੇ ਬਿਨ ਬੂਝੇ ਪਸ ਢੋਰ। ਹੁਣ ਸ੍ਰਿਸ਼ਟ ਵਿੱਚ ਆਪਣੇ ਆਪ ਨੂੰ ਬੁੱਝਣ ਆਏ ਆ, ਅਤੇ ਜੇ ਨਹੀਂ ਬੁੱਝਦੇ ਤਾਂ ਆਪਾਂ ਵੀ ਪਸ਼ੂ ਹੈ, ਢੋਰ ਹੈਗੇ, ਗਵਾਰ ਹੈਗੇ। ਆਵਣ ਜਾਣ ਨਾ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਨਾਨਕ ਜੀ ਕਹਿੰਦੇ ਹਨ ਕਿ ਫਿਰ ਤੇਰਾ ਆਉਣਾ ਜਾਣਾ ਮਿਟ ਜਾਊਗਾ। ਆਵਣ ਜਾਣਾ ਜਿਹੜਾ ਹੈਗਾ ਵੀ ਆਤਮਾ ਦਾ ਆਉਣ ਜਾਣਾ ਹੈ। ਜਬ ਚਾਹਤ ਹੈ ਆਤਮਾ ਇੱਕ ਤੇ ਭਇਓ ਅਨੇਕ, ਅਨਕ ਭਾਂਤ ਪਸਰਿਓ ਜਗਤ ਮੇ ਬਹੁੜ ਏਕੋ ਏਕ। ਕਹਿੰਦੇ ਜਿੰਨਾ ਚਿਰ ਆਤਮਾ ਦੇ ਅੰਦਰ ਇੱਛਾਵਾਂ ਹੁੰਦੀਆਂ ਹਨ, ਬਹੁਤ ਜਨਮ ਧਾਰਨ ਕਰਦੀ ਹੈ। ਜਿੰਨਾ ਚਿਰ ਇੱਛਾਵਾਂ, ਜਿੰਨੀਆਂ ਇੱਛਾਵਾਂ ਉਨੇ ਹੀ ਜਨਮ ਹੈਗੇ। ਪਰ ਜਿਵੇਂ ਜਿਵੇਂ ਇਹਨੂੰ ਸਮਝ ਆਉਂਦੀ ਹੈਗੀ ਹੈ, ਫਿਰ ਦੁਬਾਰਾ ਇਹ ਸੱਚ ਵਿੱਚ ਸਮਾਉਂਦੀ ਹੈਗੀ ਹੈ। ਕਰਕੇ ਆਵਣ ਜਾਣ ਜਿਹੜਾ ਆਤਮਾ ਦਾ ਹੈ, ਜਿਹੜਾ ਜੰਮਣਾ ਮਰਨਾ ਉਹ ਸਰੀਰ ਜਿਹੜਾ ਹੈਗਾ, ਕੱਪੜਾ ਮਿਲਦਾ ਹੈਗਾ ਅਤੇ ਇਹ ਕੱਪੜਾ ਖਰਾਬ ਹੋ ਜਾਂਦਾ ਹੈਗਾ, ਫਟ ਜਾਂਦਾ ਹੈ ਅਤੇ ਫਿਰ ਨਵਾਂ ਮਿਲ ਜਾਂਦਾ ਹੈ। ਜਿਹੜਾ ਸਮੇਂ ਦਾ ਅਸਰ ਹੈਗਾ ਉਹ ਸਰੀਰ 'ਤੇ ਹੈਗਾ। ਕਹਿੰਦੇ ਨਾਨਕ ਤਿਸ ਜਨ ਕੇ ਪੂਜੋ। ਨਾਨਕ ਜੀ ਕਹਿੰਦੇ ਹਨ ਕਿ ਜਿਹਨੂੰ ਹੁਕਮ ਦੀ ਸਮਝ ਹੈਗੀ ਆ, ਜਿਹੜਾ ਹੁਕਮ ਵਿੱਚ ਚੱਲਦਾ ਹੈਗਾ, ਉਹ ਜਨ ਜਿਹੜਾ ਹੈਗਾ ਉਹ ਆਪਣਾ ਮੂਲ ਹੈਗਾ। ਕਿਉਂਕਿ ਜਿਹੜਾ ਆਪਣਾ ਮੂਲ ਹੈ ਉਹ ਹੁਕਮੀ ਬੰਦਾ ਹੈਗਾ। ਇਸ ਕਰਕੇ ਉਹਦੇ ਪੈਰ ਪੂਜਣੇ, ਭਾਵ ਉਹਦੇ ਗਿਆਨ ਦੇ ਅਨੁਸਾਰ ਚੱਲਣਾ। ਜੇ ਆਪਾਂ ਚੱਲਾਂਗੇ ਤਾਂ ਫਿਰ ਆਵਣ ਜਾਣ ਨਹੀਂ ਹੋਊਗਾ। ਆਵਣ ਜਾਣ ਦਾ ਜਿਹੜਾ ਉਹ ਚੱਕਰ ਉਹ ਮਿਟ ਜਾਊਗਾ। ਇਸ ਕਰਕੇ ਉਹਦੇ ਪੈਰ ਪੂਜਣ ਦਾ ਮਤਲਬ ਉਹਨੂੰ ਜਿਹੜਾ ਸੱਚ ਦੇ ਗਿਆਨ ਦੀ ਉਹਦੇ ਨਾਲ ਵਿਚਾਰ ਕਰਾਂਗੇ। ਕਿ ਜਦੋਂ ਆਪਾਂ ਆਪਣੇ ਮੂਲ ਦੇ ਨਾਲ ਸੱਚ ਦੇ ਗਿਆਨ ਦੀ ਵਿਚਾਰ ਕਰਦੇ ਹਾਂ ਅਤੇ ਉਹ ਜੇ ਦਾ ਗਿਆਨ ਸੱਚਾ ਹੈਗਾ ਤਾਂ ਉਹਦੇ ਵਿੱਚੋਂ ਸੱਚ ਨੂੰ ਲੈਂਦਾ ਹੈ। ਜਿਹੜਾ ਹੰਸ ਹੈਗਾ ਉਹ ਦੁੱਧ ਅਤੇ ਪਾਣੀ ਨੂੰ ਅਲੱਗ ਅਲੱਗ ਕਰਦਾ ਹੈ। ਹੁਣ ਜਿਹੜਾ ਆਪਣਾ ਮੂਲ ਹੈਗਾ ਉਹਨੂੰ ਹੀ ਹੰਸ ਕਿਹਾ ਗਿਆ ਹੈ। ਆਗੇ ਹੰਸ ਅਕੇਲਾ ਜਾਏ। ਹੁਣ ਉਹ ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਦੇ ਹਾਂ, ਵਿਚਾਰ ਦੇ ਵਿੱਚੋਂ ਜਦੋਂ ਧਿਆਨ ਲਾਉਂਦੇ ਹਾਂ ਤਾਂ ਧਿਆਨ ਵਿੱਚ ਉਹ ਸਮਝ ਜਾਂਦਾ ਹੈ ਕਿ ਇਹ ਮਨ ਦੇ ਵਿੱਚ ਇੱਥੇ ਕਮੀ ਹੈਗੀ ਹੈ ਅਤੇ ਉਹ ਅੱਗਿਓਂ ਹੈਗਾ ਹੁਕਮ ਤੋਂ ਫਿਰ ਹੋਰ ਗਿਆਨ ਲੈਂਦਾ ਹੈ। ਗਿਆਨ ਲੈ ਕੇ ਆਪਣੀ ਮਨ ਦੀ ਜਿਹੜੀ ਅਗਿਆਨਤਾ ਖਤਮ ਕਰਦਾ ਹੈ। ਕਿਉਂਕਿ ਮਨ ਜੀਤੇ ਜਗ ਜੀਤ। ਜਿਹੜਾ ਵੀ ਆਪਣੇ ਮਨ ਨੂੰ ਜਿੱਤ ਲੈਂਦਾ ਹੈਗਾ ਉਹਨੂੰ ਸੰਸਾਰ ਦੀ ਸਮਝ ਪੈ ਜਾਂਦੀ ਹੈਗੀ ਆ ਅਤੇ ਉਹ ਫਿਰ ਹੁਕਮ ਵਿੱਚ ਹੋ ਜਾਂਦਾ ਹੈਗਾ ਅਤੇ ਹੁਕਮ ਦੇ ਵਿੱਚ ਹੀ ਸਾਰਾ ਸੰਸਾਰ ਹੈਗਾ। ਇਸੇ ਕਰਕੇ ਬਾਬਾ ਫਰੀਦ ਜੀ ਦਾ ਵਚਨ ਹੈ, ਆਪ ਸਵਾਰੇ ਮੈਂ ਮਿਲਿਆ ਸੁਖ ਹੋਈ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਈ। ਕਿਉਂਕਿ ਆਪਣੇ ਆਪ ਨੂੰ ਹੀ ਸਵਾਰਨਾ ਹੈਗਾ, ਆਪਾਂ ਆਪਣੇ ਅੰਤਰ ਧਿਆਨ ਹੋਣਾ ਹੈਗਾ। ਕਿਉਂਕਿ ਆਪਾਂ ਨੂੰ ਜਿੰਨਾ ਵੀ ਗਿਆਨ ਮਿਲਿਆ ਹੈ ਉਹ ਬਾਹਰਮੁਖੀ ਹੈਗਾ। ਆਪਾਂ ਬਾਹਰਮੁਖੀ ਸਥਾਨਾਂ 'ਤੇ ਹੀ ਜਾਂਦੇ ਹਾਂ ਜਾਂ ਬਾਹਰ ਹੀ ਕਿਤਾਬਾਂ ਜਿਹੜੀਆਂ ਬਾਹਰ ਦੇ ਗਿਆਨ ਵਾਲੀਆਂ ਉਹ ਵੀ ਪੜ੍ਹ ਸੋਚੀ ਜਾਂਦੇ। ਪਰਮੇਸ਼ਰ ਇੱਦਾਂ ਦਾ ਹੈ, ਰੱਬ ਇੱਦਾਂ ਦਾ ਹੈ, ਇਹ ਕਰਨ ਨਾਲ ਇਹ ਹੋ ਜਾਂਦਾ ਹੈ। ਇਹ ਸਾਰਾ ਬਾਹਰਮੁਖੀ ਧਿਆਨ ਹੈਗਾ, ਇਹਨੂੰ ਛੱਡਣਾ ਹੈਗਾ। ਛੱਡ ਕੇ ਆਪਣਾ ਜਿਹੜਾ ਮੂਲ ਹੈਗਾ
ਸਭੇ ਘਟ ਰਾਮ ਬੋਲੇ, ਜਾਂ ਸਭ ਗੋਬਿੰਦ ਹੈ ਜਾਂ ਗੋਪਾਲ ਹੈ, ਉਹਦੇ ਗਿਆਨ ਅਨੁਸਾਰ ਚੱਲਣਾ ਹੈਗਾ। ਉਹਦੇ ਨਾਲ ਸ਼ਬਦ ਦੀ ਵਿਚਾਰ ਕਰਨੀ ਹੈ। ਸ਼ਬਦ ਦੀ ਵਿਚਾਰ ਕਰਨ ਦੇ ਨਾਲ ਕੀ ਹੋਗਾ, ਗੁਣ ਗਾਵ ਤੇਰੀ ਉਤਰ ਸਮੈਲ, ਬਿਨ ਸਜਾਏ ਹਉਮੈ ਵਿਖ ਫੈਲ। ਗੁਣ ਗਾਉਣ ਦੇ ਨਾਲ ਜਿਹੜੀ ਹੈ ਮਨ ਦੇ ਵਿੱਚ ਜਿਹੜੀ ਮੈਲ ਆ ਉਤਰ ਸਕਦੀ ਹੈ, ਤੇ ਜਿਹੜੀ ਹਉਮੈ ਦੀ ਜ਼ਹਿਰ ਫੈਲੀ ਹੋਈ ਆ ਉਹ ਖਤਮ ਹੋ ਸਕਦੀ ਹੈ। ਤੇ ਇਸ ਦੇ ਨਾਲ ਕੀ, ਲੋਕ ਸੁਖੀ ਪਰਲੋਕ ਸਹਿਲੇ, ਨਾਨਕ ਹਰਿ ਪ੍ਰਭ ਆਪੇ ਮਿਲੇ, ਨਾਨਕ ਹਰਿ ਪ੍ਰਭ ਆਪੇ ਮਿਲੇ। ਫਿਰ ਹੁਕਮ ਇਹਨੂੰ ਆਪਣੇ ਆਪ ਹੀ ਮਿਲ ਲਊਗਾ ਜੇ ਇਹ ਸ਼ੁੱਧ ਹੋ ਜਾਊਗਾ। ਪਰ ਜਿੰਨਾ ਚਿਰ ਸ਼ੁੱਧ ਹੈ, ਉਹ ਅਸ਼ੁੱਧ ਚੀਜ਼ ਸ਼ੁੱਧ ਵਿੱਚ ਨਹੀਂ ਪਾਈ ਜਾ ਸਕਦੀ। ਜਿਵੇਂ ਭਾਂਡਾ ਧੋਏ ਹੱਛਾ ਹੋਏ ਤੋ ਦੁੱਧੇ ਕੋ ਜਾਏ। ਪਹਿਲਾਂ ਆਪਣੇ ਹਿਰਦੇ ਨੂੰ ਸਾਫ਼ ਕਰੋ, ਮਨ ਨੂੰ ਸਾਫ਼ ਕਰੋ, ਤਾਂ ਇਹਦੇ ਵਿੱਚ ਜਿਹੜੇ ਆ ਸੱਚ ਦੀ ਸਮਝ, ਗੁਰਬਾਣੀ ਦੇ ਵੇਦ ਦੀ ਜਿਹੜੀ ਸਮਝ ਉਹ ਆਉਣੀ ਹੈਗੀ ਆ। ਤੇ ਜਿੰਨਾ ਚਿਰ ਸੁਣੀਆਂ ਸੁਣਾਈਆਂ ਗੱਲਾਂ ਤੇ ਚੱਲਾਂਗੇ ਤੇ ਉਹਨਾਂ ਨੂੰ ਫੋਲੋ ਕਰਾਂਗੇ ਤਾਂ ਜੰਮਣ ਮਰਨ ਦਾ ਚੱਕਰ ਜਿਹੜਾ ਇਹ ਕੱਟਿਆ ਨਹੀਂ ਜਾ ਸਕਦਾ। ਤੇ ਜੇ ਕਿਸੇ ਨੂੰ ਕੋਈ ਵੀ ਗੁਰਬਾਣੀ ਪ੍ਰਤੀ ਸ਼ੰਕਾ ਹੋਵੇ, ਪ੍ਰਸ਼ਨ ਕਮੈਂਟ ਦੇ ਦੁਆਰਾ ਸਾਡੇ ਕੋਲ ਪਹੁੰਚਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।